जय भीम जय भारत अंबेदकर मिशन न्यूज़ चैनल देख रहे सारे स्रोतों का तह दिलो धन्यवाद करते हैं। मैं थोड़ा अपना लखबीर कुमार नवी ताज़ा खबर के नाल असी तुहानू हर वेले असी तुहाडे नाल शामिल होंदे हां। इस टाइम असी मेहरवान कैप्टन कलोनी एरिया दे विच खड़े हां, 3 नंबर गली दे विच, जिथे कि राती बहुत ही जबरदस्त एक लड़ाई तुहानू साडे कैमरे दे विच कैद हुई है देखण नू मिलेगी कि इत्थे घर दे मैंबर भी खड़े, आपां उहनां नाल गलबात करांगे कि लड़ाई दा की कारण है। क्यों जी? हां जी, नाम है जी, गल है जी। असी परसों दी ना लड़ाई हुई है जी, ਮੇਰੀ ਗੱਡੀ ਰੋਕ ਕੇ ਨਾ 5 ਜਣੇ ਨੇ ਅਟੈਕ ਕਰਿਆ ਪਹਿਲਾਂ ਮੈਂ ਤੇ ਮੇਰੀ ਗੱਡੀ ਵੀ ਭੰਨੀ ਤੇ ਮੇਰੇ ਨਾਲ ਲੁੱਟ ਖੋ ਹੋਈ ਹੈ ਚੋਰੀ ਦੀ 85,750 ਰੁਪਏ ਅਤੇ ਚੈਨੀ। ਠੀਕ ਹੈ ਜੀ, ਮੈਂ SHO ਮੈਡਮ ਨੂੰ ਦਰਖਾਸਤ ਵੀ ਦਿੱਤੀ ਇਹਦੇ ਖਿਲਾਫ, ਸਾਰਾ ਕੁਝ ਦਿੱਤਾ ਜੀ। ਮੈਡਮ ਨੇ ਸਿਰਫ ਕਹਿੰਦੇ ਅਸੀਂ ਲੁੱਟ ਖੋ ਦੀ ਅਸੀਂ ਨਹੀਂ ਦੇ ਸਕਦੇ, ਵਨ ਸਾਈਡ 57 ਕਰਕੇ ਇਹਨਾਂ ਨੇ ਤੋਰ 'ਤੇ ਜੀ। ਕੱਲ੍ਹ ਮੁੰਡੇ ਜ਼ਮਾਨਤ ਹੋ ਜਾਂਦੀ ਹੈ ਅਤੇ ਮੈਨੂੰ ਧਮਕੀਆਂ ਪਰਸੋਂ ਰਾਤ ਤੋਂ ਹੀ ਆ ਰਹੀਆਂ ਨੇ ਇਹਨਾਂ ਦੇ ਬੰਦਿਆਂ ਦੀ, ਹਰਿਆਣੇ ਤੋਂ ਵੀ ਆਈਆਂ ਨੇ ਅਤੇ ਹੋਰ ਬੰਦਿਆਂ ਦੇ ਵੀ ਧਮਕੀਆਂ ਅਤੇ ਧਮਕੀਆਂ ਦੇ ਰਹੇ ਨੇ ਕਿ ਜੇ ਫੈਸਲਾ ਕਰ ਲੈ ਨਹੀਂ ਤਾਂ ਅਸੀਂ ਜਾਨੀ ਮਾਲੀ ਨੁਕਸਾਨ ਤੇਰਾ ਕਰ ਸਕਦੇ ਹਾਂ, ਸਾਡਾ ਗਰੁੱਪ ਹੈਗਾ ਤਗੜਾ। ਮਗਰ ਕੋਈ ਗੱਲ ਨਹੀਂ ਵੀਰ ਜੀ, ਅੱਜ 9 ਵਜੇ ਸਵੇਰੇ ਕਰੀਮ ਚੌਧਰੀਆਂ ਦੇ ਫੈਸਲਾ ਰੱਖਿਆ ਹੋਇਆ ਸੀਗਾ, ਚਲੋ ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਰਾਤ ਨੂੰ ਸਾਡੇ ਨਾਲ ਕੁਛ ਹੋ ਜਾਣਾ। ਰਾਸਤੇ ਵਿੱਚ ਮੇਰੇ ਡੈਡੀ ਜੀ ਨੂੰ ਅਤੇ ਮੇਰੇ ਬ੍ਰਦਰ ਨੂੰ ਘੇਰ ਕੇ ਵਿੱਚ ਇਹ ਧਮਕੀਆਂ ਦੇ ਰਿਹਾ ਕਿ ਜੋ ਤੈਅ ਕਰਨਾ ਤਾਂ ਤੇਰੀ ਲੀਡਰੀ ਮੈਂ ਕੱਢੂੰ, ਕਿਉਂ ਇੱਥੇ ਹੈਗਾ ਜੀ ਪਾਰਟੀ ਭਾਅ ਜੀ। ਮੈਂ ਹੈਗਾ ਜੀ ਕਾਂਗਰਸ ਦਾ ਯੂਥ ਪ੍ਰਧਾਨ ਵੀ BC ਵਿੰਗ ਦਾ ਸਾਨੇ ਹਲਕੇ ਤੋਂ। ਠੀਕ ਹੈ ਜੀ, ਇਹ ਅਕਾਲੀ ਮਾਈਂਡਡ ਬੰਦੇ ਨੇ, ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਡਰ ਹੈ ਕਿ ਜੇ ਸਾਡੇ ਘਰ 'ਤੇ ਹਮਲਾ ਹੋ ਸਕਦਾ ਹੈ ਰਾਸਤੇ 'ਚ ਕਿਤੇ ਵੀ ਸਾਨੂੰ ਘੇਰ ਕੇ ਕਰ ਸਕਦੇ। ਮੈਡਮ ਨੇ ਬਿਲਕੁਲ ਵੀ ਕੱਲ੍ਹ ਇੱਕ ਸਾਈਡ ਕੋਈ, ਮੈਂ 3 ਵਾਰੀ ਕਿਹਾ ਮੈਡਮ ਨੂੰ, ਮੈਂ ਕਿਹਾ ਮੈਡਮ 57 ਮੈਂ ਨਹੀਂ ਕਰਾਉਣੀ ਜੀ, ਜੇ 57 ਕਰਨੀ ਤਾਂ ਮੇਰਾ ਪਰਚਾ ਕੈਂਸਲ ਹੈ, ਜੇ ਲੁੱਟ ਖੋਹ ਵਿੱਚ ਪਾਣੀ ਹੈ ਤਾਂ ਪਾ ਦਿਓ। ਮੇਰਾ ਇੱਕ ਗਵਾਹ ਗਿਆ ਜੀ ਅੰਦਰ, ਉਹਨੂੰ ਮੈਡਮ ਨੇ ਵਿੱਚ SI ਕਮਲਜੀਤ ਨੇ ਦੋਨਾਂ ਨੇ ਧਮਕੀਆਂ ਦਿੱਤੀਆਂ, ਪਤਾ ਨਹੀਂ ਕੀ ਕਿਹਾ ਵਿਚਾਰਾ, ਬਿਆਨ ਉਹਦੇ ਬਿਲਕੁਲ ਵੀ ਸੁਣੇ ਨਹੀਂ ਗਏ ਉਹ ਵਿਚਾਰੇ। ਉਹ ਕਹੀ ਜਾਵੇ ਮੇਰੇ ਆਹ ਬਿਆਨ, ਕਹਿੰਦੇ ਨਹੀਂ ਜੋ ਅਸੀਂ ਕਹਿੰਦੇ ਬਿਆਨ ਤੈਨੂੰ ਉਹ ਦੇਣੇ ਪੈਣਗੇ। ਆਹ ਕੁਛ ਹੋਇਆ, ਮੁੜ ਕੇ ਅਸੀਂ ਆਪਣੇ ਘਰ ਨੂੰ ਆ ਗਏ, ਸ਼ਾਮ ਨੂੰ ਸਾਨੂੰ ਪਤਾ ਲੱਗਦਾ ਚਲੋ ਜਮਾਨਤ ਹੋ ਗਈ ਕੋਈ ਗੱਲ ਨਹੀਂ। ਮੁੜ ਕੇ ਰਾਤ ਨੂੰ 12:30-1 ਦੇ ਵਿੱਚ, ਪਹਿਲਾਂ ਤਾਂ ਮੈਂ ਉੱਥੇ ਸੁੱਤਾ ਪਿਆ, ਮੇਰੇ ਕਮਰੇ ਦੇ ਬਾਹਰ ਅਟੈਕ ਹੋਇਆ ਰਾੜ ਦੇ ਨਾਲ, ਮੇਰਾ ਬੱਚਾ ਜੀ 5 ਮਹੀਨੇ ਦਾ, ਸ਼ੁਕਰ ਉਹਦੇ ਨਹੀਂ ਵੱਜਿਆ, ਕੱਚ ਸੀਗਾ ਚਲੋ ਅਸੀਂ ਕੰਬਲ ਲਿਆ ਸੀ ਸਾਡੇ ਨਹੀਂ ਵੱਜਿਆ, ਬਚਾ ਹੋ ਗਿਆ। ਮੁੜ ਕੇ ਇਹਨਾਂ ਨੇ, ਮੈਂ 100 ਨੰਬਰ 'ਤੇ ਫੋਨ ਵੀ ਜਦੇ ਗਿਰਿਆ, ਮੈਂ ਨਾਲੇ ਸੁਣਾਇਆ, ਮੈਂ ਕਿਹਾ ਸੁਣ ਲਓ ਜੀ ਇਹਨਾਂ ਦੀਆਂ ਆਵਾਜ਼ਾਂ ਬਾਹਰੋਂ, ਨੰਗੀਆਂ ਕਿਰਪਾਨਾਂ ਲੈ ਕੇ 10-12 ਮੁੰਡੇ ਨੇ ਮੂੰਹ 'ਤੇ ਰੁਮਾਲ ਬੰਨੇ ਹੋਏ ਨੇ, ਇਹਦੀ ਪਤਾ ਕਿਉਂਕਿ ਇਹਨਾਂ ਦਾ ਗਰੁੱਪ ਹੈਗਾ ਜੀ 60-70 ਮੁੰਡਿਆਂ ਦਾ। ਅਸੀਂ ਇਹ ਵੀ ਗੱਲ ਕਹੀ ਸੀ ਮੈਡਮ ਨੂੰ ਕਿ ਇਹ ਘਰ ਬੈਠ ਕੇ ਜਾਂ ਕਿਤੇ ਸੇਫ ਜਗ੍ਹਾ ਬੈਠ ਕੇ ਸਾਡੇ 'ਤੇ ਹਮਲਾ ਕਦੇ ਵੀ ਕਰਾ ਸਕਦੇ ਆ, ਸਾਨੂੰ ਇਹਨਾਂ ਦਾ ਕੋਈ ਯਕੀਨ ਨਹੀਂ। ਮੈਡਮ ਨੇ ਕੀ ਕੀਤਾ ਜੀ, 5 ਜਣੇ ਦਾ ਨਾਂ ਸੀ, 3 ਜਣੇ ਦਾ ਪਰਚਾ ਦੇ ਦਿੱਤਾ, 2 ਜਣਿਆਂ ਦਾ ਕੋਈ ਹਜੇ ਤੱਕ ਸਾਡਾ ਉੱਥੇ ਥਾਣੇ 'ਚ ਕੋਈ ਉਹ ਨਹੀਂ ਹੋਇਆ ਰਾਜ਼ੀਨਾਮਾ ਕੋਈ ਕੁਛ ਨਹੀਂ, ਉਹਨਾਂ ਦਾ ਨਾਮ ਵੀ ਕੱਟਤਾ ਹੋਇਆ, ਉਹ ਮੁੰਡੇ ਪਿੰਡ ਵੀ ਭੇਜ ਦਿੱਤੇ ਹੋਏ ਆ। ਲੜਾਈ ਦਾ ਮੁੱਖ ਕਾਰਨ ਕੀ ਹੈ? ਲੜਾਈ ਦਾ ਮੁੱਖ ਕਾਰਨ ਸੁਣੋ ਜੀ, ਸਾਡਾ ਹੈਗਾ ਜੀ ਟਰਾਂਸਪੋਰਟ ਦਾ ਕੰਮ। ਠੀਕ ਹੈ ਜੀ, ਉਹ ਚਾਚਾ ਜੀ ਦੀ ਲੜਾਈ ਹੈ, ਉਹ ਵੀ ਲੜਾਈ ਕਹਿੰਦੀ ਹੈ ਜੀ ਕੰਮ, ਉਹ ਵੀ ਮਾਲ ਸੁੱਟਦੇ, ਅਸੀਂ ਵੀ ਸੁੱਟਦੇ, ਉਹ ਤਾਂ ਦੁਕਾਨਦਾਰ ਨੂੰ ਜਿੱਥੋਂ ਸਹੀ ਰੇਟ 'ਤੇ ਲੱਗਣਾ ਜੀ ਉਹ ਲੈ ਰਹੇ ਨੇ ਮਾਲ, ਅਤੇ ਮੈਂ ਆਪਣੇ ਭਤੀਜਾ, ਸਾਡਾ ਭਤੀਜਾ ਜੀ ਉਹਨੂੰ ਮੈਂ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ ਬਈ ਨੇਛੇ, ਜੇ ਤੁਹਾਡੀ ਜਿਹੜੀ ਵੀ ਰੰਜਿਸ਼ ਹੈ ਤੁਸੀਂ ਆਪਸ 'ਚ ਚਾਚੇ ਤਾਂ ਹੀ ਆਪਾਂ ਬੈਠ ਕੇ ਨਿਬੇੜ ਲਈਏ, ਆਪਾਂ ਧੀਏ ਬੰਦੇ ਹੱਥ ਨਹੀਂ ਚੜਨਾ। ਮੈਨੂੰ ਕਹਿੰਦਾ ਤੂੰ ਹੁੰਦਾ ਕੌਣ ਓਏ, ਮੈਨੂੰ ਇੰਨੀ ਗੱਲ ਕਹਿਣ ਵਾਲਾ, ਮੈਂ ਕਿਹਾ ਨੇਛੇ ਪਿਆਰ ਨਾ ਮੈਂ ਤੇਰਾ ਚਾਚਾ ਵੀ ਹਾਂ, ਤੂੰ ਇਹ ਗੱਲਾਂ ਨਾ ਕਰ, ਕਹਿੰਦਾ ਤੂੰ ਗਰਾਊਂਡ 'ਚ ਆ ਜਾ, ਮੈਂ ਕਿਹਾ ਮੈਂ ਲੜਨਾ ਨਹੀਂ, ਮੈਂ ਕਿਹਾ ਮੈਂ ਘਰ ਤੋਂ ਵੀਰੇ ਜਾ ਰਿਹਾ ਵੀਡੀਓ ਦਫ਼ਤਰ ਪੰਚਾਇਤ ਦੇ ਮਸਲੇ 'ਚ, ਕਹਿੰਦਾ ਕੋਈ ਨਹੀਂ। ਮੇਰੇ ਤੋਂ ਪਹਿਲਾਂ ਹੀ ਮੂਹਰੇ ਖੜ੍ਹੇ ਹੋਏ ਸੀਗੇ ਘੇਰ ਕੇ, ਪਹਿਲਾਂ ਤਾਂ ਮੇਰੇ ਚਪੇੜਾਂ ਮਾਰੀਆਂ ਉੱਥੇ ਵੀ ਦੁਕਾਨਦਾਰਾਂ, ਮੈਂ ਭੱਜ ਗਿਆ, ਇਹਨੇ ਭੱਜ ਮੇਰੇ ਰਾੜ ਮਾਰੀ ਛੱਡ ਕੇ ਜੀ ਸੁਨੀਲ ਨੇ, ਮੈਂ ਜੇ ਨਾ ਭੱਜਦਾ ਮੈਂ ਭੱਜ ਕੇ ਦੁਕਾਨ 'ਚ ਬੜਾ, ਮੇਰੀ ਜਿਹੜੀ ਗੱਡੀ ਉਹ ਭੰਨ ਦਿੱਤੀ ਇਹਨਾਂ ਨੇ ਰਾੜ ਮਾਰ ਕੇ। ਜਿਹੜੇ ਹਮਲਾ ਹੋਇਆ ਬਾਈ ਜੀ ਇਹਦਾ ਸਾਡੇ ਕੋਲ ਗਵਾਹ ਵੀ ਹੈਗੇ ਨੇ, ਸਾਡੇ ਨਾਲ ਵਾਲੇ ਗੁਆਂਢੀ ਪਿੱਛੇ ਘਰ ਵਾਲੇ ਜਿੱਦਣ ਮੁੰਡੇ ਭੱਜੇ ਨੇ ਜੀ, ਇਹਨਾਂ ਦਾ ਮੇਨ ਮਕਸਦ ਹੈ ਇਰਾਦਾ ਕਤਲ ਦਾ ਕਿ ਕਿਸੇ ਤਰੀਕੇ ਨਾਲ ਇਹ ਮੁੰਡਾ ਮਾਰਿਆ ਜਾਵੇ, ਅਤੇ ਮੈਨੂੰ ਧਮਕੀਆਂ ਵੀ ਆ ਰਹੀਆਂ। ਆਹ ਤੁਹਾਨੂੰ ਮੈਂ ਰਿਕਾਰਡਿੰਗ ਵੀ ਸੁਣਾ ਦਿੰਦਾ, 1 ਮਿੰਟ ਅੱਧੇ ਹੀ ਆ ਰੁਕ, ਆਹ ਸੁਣ ਲਓ ਜੀ। ਹੈਲੋ, ਹਾਂਜੀ ਸਨੀ, ਹਾਂਜੀ ਤੂੰ ਭੈਣ ਚੋਦਾ ਕਿੱਥੇ ਦਾ ਗੁੰਡਾ ਬਣਿਆ ਵਾ ਓਏ, ਭੈਣ ਦੇ ਹੱਲ ਲਾਉਣਿਆ ਤੂੰ ਚੱਕ ਮੂੰਹ ਨਾਲ ਬਦਮਾਸ਼ੀ ਦਾ ਸਟੇਟ ਦਾ ਬੰਦਾ, ਬੋਲ ਅੱਗੇ ਬੋਲ ਸਾਲਾ ਬਾਂਦਰ, ਅੱਗੇ ਬੋਲ ਅੱਗੇ ਬੋਲ, ਸ਼ਾਬਾਸ਼ ਕਿਆ ਬੋਲੇ, ਰਿਕਾਰਡਿੰਗ ਕਰਨੀ ਗੱਲ ਹੈ ਦੱਬਦੇ ਹੀ ਕਿੱਥੇ, ਅੱਗੇ ਚੱਲ ਅੱਗੇ ਦਾ ਲੜਾ ਸਾਲਾ, ਅੱਗੇ ਚੱਲ ਭੈਣ ਚੋਦਾ ਜਿੱਥੇ ਨਿਕਲਾ ਉੱਥੇ ਬਾੜਨਾ ਤੱਕੇ ਜੜ, ਤੂੰ ਕਿਤੇ ਆ ਪਿੰਡ ਵੱਲ ਨਿਕਲ, ਤੇਰਾ ਨੂੰ ਆਉਣਾ ਕਰ ਲਈ, ਆ ਜਾ ਫਿਰ ਆ ਜਾ। ਹਾਂ
ਹਰਿਆਣੇ ਤੋਂ ਬੈਠੇ ਧਮਕੀਆਂ ਦੇ ਰਿਹਾ ਮੈਨੂੰ। ਹਾਂਜੀ, ਇਹਨਾਂ ਦਾ ਮੇਨ ਇਰਾਦਾ ਭਾਜੀ ਕਿ ਕਤਲ ਕਰਨ ਦਾ ਜੀ, ਕਿ ਕਿਸੇ ਤਰੀਕੇ ਨਾਲ ਸਾਨੂੰ ਤਿੰਨਾਂ ਚਾਰਾਂ ਨੂੰ ਮਾਰਿਆ ਜਾਵੇ। ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਕਿ ਪਰਸੋਂ ਹੀ ਸਾਡੀ ਕੋਈ ਸੁਣਾਈ ਨਹੀਂ ਹੋਈ ਕਿ ਤੁਹਾਡੇ ਮਾਧਿਅਮ ਰਾਹੀਂ ਕਿ ਇਰਾਦੇ ਕਤਲ ਦੇ ਨਾਲ ਆਏ ਸੀ, ਜੋ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਹੋ ਸਕਦਾ ਮੇਰੇ ਪਰਿਵਾਰ ਨੂੰ ਸੇਫ ਕੀਤਾ ਜਾਵੇ। ਬਸ ਇਹੀ ਮੇਰੀ ਮੰਗ ਹੈ ਜੀ। ਬਿਲਕੁਲ ਜੀ, ਇੱਕ ਪਰਿਵਾਰ ਦੇ ਮੈਂਬਰ ਸੀ, ਤੁਸੀਂ ਦੇਖ ਹੀ ਸਕਦੇ ਹੋ ਕਿ ਇਹਨਾਂ ਦੇ ਘਰ ਦੇ ਕੀ ਹਾਲਾਤ ਹੈ। ਕੱਚ ਜੀ ਵੀ ਜਿੱਥੇ ਡਿੱਗਿਆ, ਇੱਟਾਂ ਚੱਲੀਆਂ ਹੋਈਆਂ ਆ ਕਿ ਆਪਾਂ ਇਹ ਥਾਣਾ ਜਿਹੜੇ ਮੇਨ ਇੱਥੇ ਮੇਹਰਬਾਨ ਦੇ ਮੌਜੂਦਾ ਅਫਸਰ ਨੇ ਮੈਡਮ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਸ ਮੈਟਰ ਨੂੰ, ਇਸ ਮਸਲੇ ਨੂੰ ਲੈ ਕੇ ਕੀ ਕਾਰਵਾਈ ਕੀਤੀ, ਕਿੰਨੇ ਕੁ ਗੰਭੀਰਤਾ ਦੇ ਨਾਲ ਇਹ ਮੁੱਦਾ ਉਹਨਾਂ ਨੇ ਉਠਾਇਆ ਹੋਇਆ। ਹਾਂਜੀ ਬ੍ਰਦਰ, ਕੀ ਨਾਮ ਆਪਣਾ? ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਵੀਰੇ, ਜਿਹੜਾ ਹਨੀ ਮੁੰਡਾ ਵਾ, ਠੀਕ ਹੈ, ਉਹਨਾਂ ਨੇ ਤੁਹਾਡੇ ਉੱਪਰ ਐਲੀਗੇਸ਼ਨ ਲਾਇਆ, ਤੁਸੀਂ ਪਰਸੋਂ ਰਾਤ ਨੂੰ ਉਹਨਾਂ ਦੇ ਘਰ 'ਚ ਇੱਟਾਂ ਪੱਥਰਾਂ ਨਾਲ ਜਾ ਕੇ ਅਤੇ ਤਲਵਾਰ ਨਾਲ ਜਾ ਕੇ ਉਹਨਾਂ ਦੇ ਘਰ ਹਮਲਾ ਕੀਤਾ ਜੀ। ਸਰ ਜੀ, ਇਹ ਬਿਲਕੁਲ ਝੂਠਾ ਬੇਬੁਨਿਆਦ ਇਲਜ਼ਾਮ ਲਾਇਆ ਜਾ ਰਿਹਾ ਸਾਡੇ 'ਤੇ। ਤੁਸੀਂ ਪ੍ਰਸ਼ਾਸਨ ਨੂੰ ਜਾ ਕੇ ਤੁਸੀਂ ਪੁੱਛ ਸਕਦੇ ਹੋ, ਜਾਂ ਤੁਸੀਂ ਮੁਹੱਲੇ ਦੇ ਸਾਰੇ CCTV ਚੈੱਕ ਕਰਵਾ ਸਕਦੇ ਹੋ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਫੁੱਲ ਸਖਤ ਕਾਰਵਾਈ ਕਰਕੇ ਜੋ ਵੀ ਬਣਦਾ ਇਨਸਾਫ ਚਾਹੇ ਸਾਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੇ ਅਸੀਂ ਦੋਸ਼ੀ ਹੋਏ, ਜੇ ਅਸੀਂ ਬੇਕਸੂਰ ਹਾਂ ਤਾਂ ਸਾਡੇ ਨਾਲ ਇਨਸਾਫ ਕੀਤਾ ਜਾਵੇ। ਆਪਾਂ ਇੱਥੇ ਇਸ ਟਾਈਮ ਦੂਸਰੀ ਪਾਰਟੀ ਦੇ ਕੋਲ ਖੜ੍ਹੇ ਹਾਂ ਜਿੱਥੇ ਕਿ ਇਹਨਾਂ ਦੇ ਉੱਤੇ ਐਲੀਗੇਸ਼ਨ ਲਾਏ ਗਏ ਹੈ। ਗੱਲਬਾਤ ਕਰਾਂਗੇ ਕਿ ਕੀ ਕਹਿਣਾ ਭਾਜੀ, ਕੀ ਨਾਮ ਹੈ ਆਪਣਾ? ਮੇਰਾ ਹਰਪ੍ਰੀਤ ਸਿੰਘ ਜੀ। ਭਾਜੀ ਕੀ ਗੱਲ ਹੋਈ? ਗੱਲ ਕੁਛ ਨਹੀਂ ਭਾਜੀ, ਸਾਡੇ ਨਾਲ ਇੱਥੇ ਮੈਨੂੰ ਮੈਸੇਜ ਕਰਕੇ ਬੁਲਾਇਆ ਗਿਆ। ਮੈਨੂੰ ਕਹਿੰਦਾ ਤੇਰੇ ਘਰ ਦੇ ਮੋੜ 'ਤੇ ਖੜ੍ਹਾ, ਆ ਜਾ ਅਤੇ ਨਾ ਗੱਲ ਕਰਨੀ ਹੈ, ਨਿਬੜਨਾ, ਆ ਜਾ। ਮੈਂ ਆਇਆ, ਜਿੱਦਾਂ ਹੀ ਉਤਰਿਆ ਮੈਨੂੰ ਤੌਂਸ ਦੇਣ ਲੱਗਿਆ, ਕਹਿੰਦਾ ਮੈਂ ਪੰਚਾਇਤ ਮੈਂਬਰ ਹਾਂ ਪੰਚਾਇਤ ਦਾ, ਵੀ ਤੂੰ ਤੈਨੂੰ ਪਤਾ ਨਹੀਂ ਮੈਂ ਕੀ ਕਰ ਲੂੰਗਾ, ਤੂੰ ਜਰਾ ਆਪਣਾ ਬਚ ਕੇ ਰਿਹਾ। ਮੁੜ ਕੇ ਆਇਆ, ਮੇਰੇ ਪੈਂਦੀ ਸੱਟ ਮੈਨੂੰ ਗਾਲ ਕੱਢੀ ਉਹਨੇ, ਮੇਰੇ ਨਾਲ ਬੈਸਣ ਲੱਗ ਗਿਆ। ਮੁੜ ਕੇ ਜਿੱਦਾਂ ਹੀ ਬੈਸਣ ਲੱਗਿਆ, ਮੇਰੀ ਮਾਤਾ ਇੱਧਰੋਂ ਆ ਗਈ। ਮਾਤਾ ਮੇਰੀ ਯਕਦਮ ਬਿਮਾਰ ਹੋ ਗਈ, ਜਿੱਦਾਂ ਹਾਰਟ ਦੀ ਪੇਸ਼ੈਂਟ ਹੈ ਉਹ, ਅਤੇ ਹੁਣ ਵੀ ਉਹ ਬਿਮਾਰ ਪਈ ਆ, ਤੁਸੀਂ ਘਰ ਜਾ ਕੇ ਦੇਖ ਸਕਦੇ ਹੋ। ਅਤੇ ਉਹਨੇ ਮਾਤਾ ਨੂੰ ਮੈਂ ਲੈ ਕੇ ਜਿੱਦਾਂ ਹੀ ਘਰ ਗਿਆ, ਇਹਨਾਂ ਦੇ ਨਾਲ ਹੀ ਆਪਣੇ ਇਹਦੇ ਸਾਰੇ ਫਾਦਰ ਸਾਹਿਬ ਇਹਦੇ ਸਾਰੇ ਘਰ ਦੇ ਇੱਥੇ ਆ ਗਏ, ਅਤੇ ਇਹਨਾਂ ਨੇ ਚੱਕ ਕੇ ਪੁਲਿਸ ਸਟੇਸ਼ਨ ਫੋਨ ਕਰਤਾ ਜੀ। ਪੁਲਿਸ ਨੇ ਆਉਂਦੀ ਸਾਰੀ ਕੋਈ ਕੀਤਾ ਨਹੀਂ, ਕੋਈ ਕੁਛ ਪੁੱਛਿਆ ਨਹੀਂ, ਇੱਥੋਂ ਸਾਨੂੰ ਮਾੜਾ ਜਿਹਾ ਪੁੱਛਿਆ ਲੜਾਈ ਹੋਈ ਹੈ, ਹਾਂਜੀ ਹੋਈ ਹੈ, ਅਤੇ ਸਾਨੂੰ ਸਿੱਧਾ ਥਾਣੇ ਲੈ ਗਏ। ਥਾਣੇ ਲੈ ਕੇ ਸਾਨੂੰ ਕੋਈ ਸਵਾਲ ਜਵਾਬ ਨਹੀਂ, ਸਿੱਧਾ ਅੰਦਰ ਬਿਠਾ ਦਿੱਤਾ ਜੀ ਲੈ ਕੇ। ਅੰਦਰ ਬਿਠਾਉਣ ਤੋਂ ਬਾਅਦ ਭਾਅ ਜੀ ਇਹਨਾਂ ਦੀ ਸਾਰੀ ਦਰਖਾਸਤ ਲਿਖੀ ਹੈ, ਸਾਰਾ ਬਾਅਦ ਵਿੱਚ ਲਿਖਿਆ ਗਿਆ, ਕੋਈ ਪਹਿਲਾਂ ਦਰਖਾਸਤ ਨਹੀਂ ਲਿਖੀ। ਬਾਅਦ ਵਿੱਚ ਇਹਨਾਂ ਦੇ ਬਿਆਨ, ਪਹਿਲਾਂ ਇਹਨਾਂ ਦੇ ਬਿਆਨ ਲਏ ਗਏ, ਦਰਖਾਸਤ ਲਈ ਗਈ, ਉਸ ਤੋਂ ਬਾਅਦ ਮੁੜ ਕੇ ਸਾਡੇ ਤੋਂ ਸਾਰਾ ਦਿਨ ਸਾਨੂੰ ਅੰਦਰ ਬਿਠਾਈ ਰੱਖਿਆ। ਸ਼ਾਮ ਤੱਕ ਸਾਤੋਂ ਕੁਛ ਨਹੀਂ, ਉਹਨਾਂ ਨੇ ਪੁੱਛਿਆ ਨਾ ਗਿਣਿਆ, ਉਹਨਾਂ ਦੀ ਸੁਣੀ ਕੇ ਸਾਨੂੰ ਅੰਦਰ ਬਿਠਾਈ ਰੱਖਿਆ। ਮੁੜ ਕੇ ਸਰ ਜੀ ਸ਼ਾਮ ਨੂੰ ਸਾਡੇ 'ਤੇ 57 ਦਾ ਪਰਚਾ ਦੇ ਦਿੱਤਾ, ਔਰ ਇਹ ਮੈਨੂੰ ਉੱਤਰ ਦੀ ਸਾਰ ਵੀ ਧੌਂਸ ਦੇ ਰਿਹਾ ਸੀ ਵੀ ਸਾਡੇ ਨਾਲ ਬਿੱਟੀ ਹੈ, ਫਿਰ ਤੈਨੂੰ ਦੱਸਾਂਗੇ ਅਸੀਂ ਕੀ ਹੁੰਦਾ ਕੀ ਹੈ, ਲੜਾਈ ਕੀ ਹੁੰਦੀ ਹੈ, ਔਰ ਨਹੀਂ ਤਾਂ ਤੁਸੀਂ ਮੇਰੇ ਕੋਲ ਰਿਕਾਰਡਿੰਗਾਂ, ਉਹਨਾਂ ਦੀਆਂ ਰਿਕਾਰਡਿੰਗਾਂ ਦੇਖ ਲਓ। ਇਹਨਾਂ ਨੇ ਬਿੱਟੀ ਦੀ ਬਿੱਟੀ ਦਾ ਦਬਾਅ ਪਵਾ ਕੇ ਉੱਥੇ ਸਾਡੇ 'ਤੇ ਨਜਾਇਜ਼ ਪਰਚਾ ਪਵਾਇਆ ਜੀ, 57 ਦਾ ਸਾਡੇ 'ਤੇ ਪਰਚਾ ਪਵਾਇਆ। ਦੂਜੇ ਨੰਬਰ 'ਤੇ ਮੁੜ ਕੇ ਇਹਨਾਂ ਨੇ ਕੱਲ੍ਹ ਰਾਤ ਆਪਣੇ ਘਰ ਇੱਟਾਂ ਪਤਨੀ ਆਪ ਮਾਰੀਆਂ, ਕਿਸੇ ਤੋਂ ਮਰਵਾਈਆਂ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਅਸੀਂ ਆਪਣੇ ਆਪਣੇ ਘਰੇ ਸੁੱਤੇ ਹੋਏ ਸੀ। ਅਤੇ ਸਾਨੂੰ ਮੁੜ ਕੇ ਸਵੇਰੇ 7:30 ਵਜੇ ਲੋਕਾਂ ਤੋਂ ਪਤਾ ਲੱਗਦਾ ਵੀ ਉਹਨਾਂ ਨੇ ਇੱਦਾਂ ਇੱਦਾਂ ਰਾਤ ਆਹ ਕਰਵਾਇਆ ਉਹ ਕਰਵਾਇਆ। ਸਰ ਜੀ ਇੱਧਰ ਹੁਣ ਇਹ ਕੱਲ੍ਹ ਕਿਸੇ ਹੋਰ ਨਾਲ ਲੜ ਕੇ ਆਉਣਗੇ, ਫਿਰ ਸਾਡਾ ਨਾਂ ਲੈਣਗੇ। ਇਹਨਾਂ ਦੀ ਤਾਂ ਪੂਰੇ ਮੁਹੱਲੇ ਦੇ ਵਿੱਚ ਤੁਸੀਂ ਇਹਨਾਂ ਦੀ ਇਨਕੁਆਇਰੀ ਲੈ ਲਓ ਜਾਂ ਸਾਡੀ ਲੈ ਲਓ, ਜੋ ਵੀ ਹੈ ਸਾਰਾ ਤੁਹਾਨੂੰ ਆਖੋ ਸੱਚੋ ਸੱਚ ਪਤਾ ਲੱਗ ਜੂਗਾ। ਅਸੀਂ ਇਸ ਮੋੜ ਦੇ ਉੱਤੇ ਸਾਡੇ ਨਾਲ ਹੀ ਲੜੇ ਆ, ਨਹੀਂ ਯਕੀਨ ਤੁਸੀਂ ਸਾਰੇ ਮੁਹੱਲੇ ਤੋਂ ਗਵਾਹੀ ਲੈ ਲਓ, ਆਹ CCTV ਲੱਗੇ ਆ, ਇਹਨਾਂ ਤੋਂ ਪੁੱਛ ਲਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਕਰ ਸਕਦੇ ਹੋ। ਇੱਥੇ ਜਿਵੇਂ ਕਿ ਸਾਨੂੰ ਪਤਾ ਵੀ ਲੱਗਿਆ ਕਿ ਇਹ ਤੁਹਾਡੇ ਆਪਸ ਵਿੱਚ ਰਿਸ਼ਤੇਦਾਰ ਜਾਂ ਘਰੇਲੂ ਨੇ? ਇਹ ਸਾਡੇ ਰਿਸ਼ਤੇਦਾਰ ਆ ਸਰ ਜੀ। ਮੈਂ ਆਪਣਾ ਮਿਹਨਤ ਕਰਦਾ, ਮੇਰੇ ਫਾਦਰ ਸਾਹਿਬ ਡਰਾਈਵਰੀ ਕਰਦੇ ਸੀ, ਉਸ ਤੋਂ ਬਾਅਦ ਮੈਂ ਖੁਦ ਗੱਡੀ ਚਲਾਉਣ ਲੱਗ ਗਿਆ, ਸਿੱਖਣਾ ਸੀ, ਗੱਡੀ ਗੁੱਡੀ ਲੈ ਲਈ, ਬਸ ਉਸੀ ਦੀ ਜਲਤ ਦੇ ਕਾਰਨ ਸਾਡੇ ਨਾਲ ਖੁੰਦਕਬਾਜ਼ੀ ਕੱਢਣ ਲੱਗ ਗਏ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਵੇ, ਇਨਕੁਆਇਰੀ ਕੀਤੀ ਜਾਵੇ, ਪੂਰੇ ਮੁਹੱਲੇ ਦੇ CCTV ਚੈੱਕ ਕੀਤੇ ਜਾਣ, ਸਾਰੇ ਮੁਹੱਲੇ ਤੋਂ ਪੁੱਛਗਿੱਛ ਕੀਤੀ ਜਾਵੇ, ਜੋ ਬਾਅਦ 'ਚ ਹੁੰਦਾ ਬਣਦੀ ਕਾਰਵਾਈ ਕੀਤੀ ਜਾਵੇ, ਸਾਡੇ 'ਤੇ ਜੋ ਸਾਡੇ ਨਾਲ ਇਨਸਾਫ ਹੋਊਗਾ ਬਾਅਦ ਵਿੱਚ ਉਹ ਸਾਡੇ ਨਾਲ ਕੀਤਾ ਜਾਵੇ। ਬਿਲਕੁਲ ਜੀ, ਆਪਾਂ ਇੱਥੇ ਜਿਹੜੇ ਮਿਹਰਬਾਨ ਮੇਨ ਜਿਹੜੇ SHO ਸਾਹਿਬ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਮੈਟਰ ਨੂੰ ਲੈ ਕੇ ਉਹ ਕਿੰਨਾ ਕੁ ਗੰਭੀਰਤਾ ਨਾਲ ਇਸ ਮੈਟਰ ਨੂੰ ਦੇਖਦੇ ਹੈ, ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਸੱਚਾਈ ਹੈ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ, ਮੇਰੇ ਨਾਲ ਕੈਮਰਾਮੈਨ ਮਹੇਸ਼ ਜੀ।